कदे भी किसे नू अंडरएस्टिमेट ना करो, कदे भी किसे दा मजाक ना उड़ाओ, बुली ना करो, क्योंकि ना शेर तकड़ा है ना कीड़ी कमजोर है, ना शेर तकड़ा है ना कीड़ी कमजोर है, सब सोच दी खेड़ है, सब अकल दी तोर है, अकल दे नाल गल्लां बणदियां ने। आ एक निकी जी कहानी सुनो ना, एक बार दी गल है वी, एक बार चार दोस्त सी, चार दोस्त जंगल दे विच घूमण गए, तीन दोस्त मूहरे जा रहे ने बड़ी टौर नाल गल्लां करदे, हा हा ही ही करदे, तीन जने अगे ते एक जना पिछे सुंगड़िया जा आराम नाल इधर उधर देखता, हल्की समाइल दिंदा, चुप जा करदा, मूहरलिया दी अपने तीन दोस्तों दी गल्लां सुणदा जा रहा। हुण जिहड़े अगले तीन ने वह अगे क्यों ने ते पिछे वाला पिछे क्यों है? जिहड़े अगे तीन ने उन्होंने विचों एक बहुत ज्यादा अमीर है, तकड़े घर का मुंडा है, तकड़ा घर का मतलब अमीर घर का, जिहदे प्यो ने पैसा कमाया है। वैसे असीं कह दें ना तकड़ा घर नहीं हुंदा, वड्डा घर नहीं हुंदा, वड्डा सोच नाल हुंदा है घर। तुहानूं कहानी च पता लगूगा तकड़े घर का सी माड़े घर का सी। सो एक अमीर घर का मुंडा अगे जा रहा है, दूजा जिहड़ा अपने आप नूं बहुत इंटैलीजेंट समझदा, वैसे हैगा भी है क्योंकि उहदे नंबर चौंके आउंदे ने 85%, 90%, 95%, आए शुरू होया होया हुण 96% दे उत्ते है, है ना, वधिया नॉलेज है, टैक्नीकल उहनूं वधिया नॉलेज है, कंप्यूटर कित्थे चलाउणा सब पता उहनूं किवें करना। ते दूजा इस तरह का, तीजा बहुत ही ज्यादा स्मार्ट, 6 फुट लंबा चौड़ा, चंगी बॉडी बिल्ड है, डौले डुले सोहने नैन नक्श, है ना, गोरा रंग, मतलब खूबसूरत मॉडल टाइप। वो तीन जने ये जने जो पिछले वह मातर मेरे अर्गा रंग का पक्का जा, पतला जा शरीर, दंद नू दंद बाहर जे नू, घरों भी ठीक ठाक जा, पढ़ाई दे विच भी 100-100, 50% 55% नाल पास होने वाला। हुण जिहड़े तिने दोस्त ने उहदे अगले हुण मजाक उड़ाउंदे रहिंदे ने, इहदा इसलिए इह चिपिया होइआ पिछे चलदा है, कदे इहनूं बोली करदे आ, कदे इहदी अकल दा मजाक उड़ाउंदे आ, कदे इहदे दंदां दा, कदे इहदे शरीर दा मजाक उड़ाउंदे आ, कदे गरीबी दा, है ना, उहनूं अपनी अपनी टौर अपने मुताबक दसदे आ वी जिंदगी ऐं जिवें दी हुंदी आ, तूं तां वैसी आ, कहिंदा किस्मत माड़ी आ। उह विचारा इस लई बोलदा नहीं, चिपिया होइआ पिछे तुरिआ जा रिहा। अगे गए, अगे जा के फन शन करन लग गए, दंद रू पैग पुग लाउण लग गए उत्थे जाके, ते अग जी बल रही है, शाम मतलब पै गई, रात पैण वाली है, अचानक डाकू आ गए, अज दे समय च वी डाकू हुंदे ने, डाकू आ गए उत्थे, ते डाकू नाल कहिंदे आ की गंद पाया होया हां, इत्थे तुसीं शराबां पीने हो, नशे करते हो, आके जंगल दे विच कुदरत दी ब्यूटी खराब करते हो, इसकी सजा मिलेगी ब्रो भाई, मिलेगी। कहिंदे खड़े हो जाओ, लाइन च ला लैंदा, कहिंदे पुत मेरिया असीं हुंदे आ डाकू, असीं ना अपना ही कानून चलाउने आ, अपने हिसाब नाल फैसले करदे आ, आ जिहड़ा फैसला होया ना साडे सवालां दे जे तां जवाब देते फिर तां तुसीं बच जाओगे, जिहड़ा सही जवाब दे दूगा बचूगा, नहीं फिर बाकियां नूं असीं फाहे ढंग देना, इत्थे देख लो रस्से नाल लमका के, कहिंदा चलो ओए लमकाओ रस्से, चार रस्से लमका देने, कहिंदा चल करो सवाल, पहले नूं सवाल करदे आ, अमीर कहिंदा हाथ खड़ा कर दिंदा, कहिंदा मैं जवाब दूंगा जी, हुण कहिंदा हाँ भी दस दुनिया के उत्ते सब तो वध अमीर कौन है? कहिंदा जी सब तो वध अमीर हैगा बिली गेटी। टंगो इहनूं फाहे खड़ा कर दिंदे उत्ते, गल च रस्सा पाउंदे ने, कहिंदे इकट्ठे नूं टंगांगे, इहनूं लमकाई रखो, पाल च फाहा पाया होया, कहिंदा लगदे आ भूतनी दे आ, बिली गेटू नाले होर किहड़ा बिल्लू किहड़ा गेट, है ना, ਤੂੰ ਸਾਡੇ ਸਾਹਮਣੇ ਸਾਨੂੰ ਅਮੀਰ ਨਹੀਂ ਕਹਿ ਰਿਹਾ, ਕਿਸੇ ਹੋਰ ਨੂੰ ਅਮੀਰ ਕਹਿ ਰਿਹਾ, ਸਾਡੇ ਤੋਂ ਵੱਧ ਅਮੀਰ ਕੌਣ ਹੋਊਗਾ, ਅਸੀਂ ਅਮੀਰ ਹਾਂ। ਕਹਿੰਦਾ ਬੜੇ ਫਸੇ, ਦੂਜੇ ਨੂੰ ਕਹਿੰਦਾ ਹਾਂ ਵੀ ਤੂੰ ਇੰਟੈਲੀਜੈਂਟ ਸੀ ਜਿਹੜਾ, ਤੂੰ ਦੱਸ ਦੁਨੀਆ 'ਤੇ ਸਭ ਤੋਂ ਵੱਧ ਅਕਲਮੰਦ ਕੌਣ ਹੈ? ਕਹਿੰਦਾ ਡਾਕੂ ਭਾਜੀ, ਡਾਕੂ ਸਰ, ਦੁਨੀਆ 'ਤੇ ਸਭ ਤੋਂ ਵੱਧ ਅਕਲਮੰਦ ਤੁਸੀਂ ਹੀ ਹੋ ਜੀ, ਤੁਸੀਂ ਸਭ ਤੋਂ ਵੱਧ ਜ਼ਿਆਦਾ ਅਕਲਮੰਦ ਹੋ। ਕਹਿੰਦਾ ਟੰਗੋਏ ਪਾਹੇ ਚਮਚੀ ਮਾਰਦਾ, ਜੇ ਅਕਲਮੰਦ ਹੁੰਦੇ ਅਸੀਂ ਇੱਥੇ ਡਾਕੇ ਮਾਰਦੇ ਫਿਰਦੇ ਹੁੰਦੇ, ਸ਼ਹਿਰ ਦੇ ਵਿੱਚ ਨੌਕਰੀ ਨਾ ਕਰਦੇ ਹੁੰਦੇ, ਕਿਤੇ ਅਫਸਰ ਨਾ ਲੱਗੇ ਹੁੰਦੇ, ਲੀਡਰ ਨਾ ਬਣੇ ਹੁੰਦੇ, ਵਿਧਾਨ ਸਭਾ 'ਚ ਲੋਕ ਸਭਾ 'ਚ ਨਾ ਬੈਠੇ ਹੁੰਦੇ, ਜੇ ਅਕਲ ਵਾਲੇ ਹੁੰਦੇ ਸਕੀਮਾਂ ਆਉਂਦੀਆਂ ਹੁੰਦੀਆਂ। ਟੰਗੋ ਫਾਹੇ ਮੂਰਖ ਬਣਾਉਂਦਾ, ਕਹਿੰਦਾ ਚਮਚੀ ਮਾਰ ਕੇ। ਤੀਜੇ ਨੂੰ ਕੱਢ ਲਿਆ ਮਾਡਲ, ਉਹਨਾਂ ਨੇ ਓਏ ਸ਼ਕਲ ਸੂਰਤ ਜੀ ਦੇਖ ਕੇ ਕਹਿੰਦੇ ਜਲ ਤੈਨੂੰ ਆਸਾਨ ਜਿਹਾ ਸਵਾਲ ਕਰਦੇ, ਤੂੰ ਦੱਸ ਦੁਨੀਆ 'ਤੇ ਸਭ ਤੋਂ ਸੋਹਣਾ ਕੌਣ ਹੈ, ਸਭ ਤੋਂ ਸੁੰਦਰ ਕੌਣ ਹੈ?
ਹਣੀ ਇੱਕ ਮਿੰਟ ਨਹੀਂ ਲਾਇਆ, ਪਿਛਲਿਆਂ ਵੱਲ ਧਿਆਨ ਮਾਰਿਆ ਵੀ ਦੋ ਪਾਏ ਪੰਗਟ ਵਾਲੇ ਨੇ, ਗਲ 'ਚ ਰੱਸੇ ਪਾਏ ਨੇ। ਕਹਿੰਦਾ ਡਾਕੂ ਭਾਅ ਜੀ, ਦੁਨੀਆ ਦੇ ਸਭ ਤੋਂ ਸੋਹਣਾ ਤਾਂ ਫਿਰ ਮੈਂ ਹੀ ਹਾਂ, ਤੁਹਾਡੇ ਸਾਹਮਣੇ ਖੜਾ। ਕਹਿੰਦਾ ਟੰਗੋ ਫਾਏ ਓਏ, ਆਪਣੇ ਆਪ ਨੂੰ ਸੋਹਣਾ ਦੱਸਦਾ ਇਹ? ਹਾਂ ਓਏ, ਤੈਨੂੰ ਦੁਨੀਆ ਦੇਖੀ ਨਹੀਂ, ਆਪਣੇ ਆਪ ਨੂੰ ਸੋਹਣਾ ਕਿਵੇਂ ਦੱਸ ਸਕਦਾ ਤੂੰ? ਜਿਹੜਾ ਬੰਦਾ ਨਾਲੇ ਆਪਣੇ ਆਪ ਨੂੰ ਸੋਹਣਾ ਮੰਨਦਾ, ਸੋਹਣਾ ਹੋ ਹੀ ਨਹੀਂ ਸਕਦਾ। ਟੰਗੋ ਕਹਿੰਦਾ ਇਹਨੂੰ ਵੀ ਉਹਦੇ ਗਲ 'ਚ ਵੀ ਰੱਸਾ ਪਾ ਆਉਂਦੇ ਨੇ। ਉਹ ਜਿਹੜਾ ਚੌਥਾ ਹੁੰਦਾ ਮਹਾਤੜ, ਉਹ ਕਹਿੰਦਾ ਜੀ ਮੇਰੇ ਦੋਸਤ ਨੇ, ਛੱਡ ਦਿਓ ਜੀ, ਛੱਡ ਦਿਓ। ਕਹਿੰਦਾ ਕੋਈ ਨਾ, ਤੇਰਾ ਨੰਬਰ ਵੀ ਆਊਗਾ, ਤੂੰ ਵੀ ਤਿਆਰ ਹੀ ਰਹਿ, ਇਕੱਠਿਆਂ ਨੂੰ ਚਾੜਾਂਗੇ ਪਾਏ, ਹਾਲੇ ਤਾਂ ਗਲ 'ਚ ਹੀ ਪਾਇਆ ਹੋਇਆ। ਕਹਿੰਦਾ ਹਾਂਜੀ। ਕਹਿੰਦਾ ਤੂੰ ਇਹ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਦੇ, ਤਿੰਨਾਂ ਨੂੰ ਬਖਸ਼ ਦਾਂਗੇ, ਨਾਲੇ ਤੈਨੂੰ ਬਖਸ਼ ਦਾਂਗੇ, ਜਿਹੜੇ ਆ ਤਿੰਨੇ ਸਵਾਲ ਕੀਤੇ ਨੇ ਇਹਨਾਂ ਦੇ ਜਵਾਬ ਦੇ ਦੇ। ਉਹ ਵਿਚਾਰੇ ਉੱਪਰ ਜਿਹੜੇ ਖੜੇ ਹੋਏ ਸੀ, ਉਹਨਾਂ ਦੇ ਫਸ ਗਏ, ਹੁਣ ਤਾਂ ਮਰਾਂਗੇ ਮਰਾਂਗੇ, ਇਹਨੇ ਕੀ ਜਵਾਬ ਦੇਣੇ ਨਲਾਇਕ ਨੇ। ਕਹਿੰਦੇ ਹਾਂਜੀ। ਕਹਿੰਦਾ ਪਹਿਲਾ ਸਵਾਲ ਹੈ ਜੀ ਤੁਹਾਡਾ ਕਿ ਦੁਨੀਆ 'ਤੇ ਸਭ ਤੋਂ ਵੱਧ ਅਮੀਰ ਕੌਣ ਹੈ? ਕਹਿੰਦਾ ਜੀ ਬਾਈ ਜੀ ਗੱਲ ਇਹ ਹੈ ਵੀ ਦੁਨੀਆ 'ਤੇ ਸਭ ਤੋਂ ਵੱਧ ਅਮੀਰ ਉਹ ਹੈ ਜਿਹੜਾ ਆਪ ਤੋਂ ਨੀਵੇਂ ਨੂੰ ਗਰੀਬ ਨਾ ਫੀਲ ਹੋਣ ਦੇਵੇ, ਜਿਹੜਾ ਵੰਡ ਕੇ ਛਕੇ, ਜਿਹੜਾ ਪੈਸੇ ਨੂੰ ਸਹੂਲਤ ਸਮਝੇ, ਪ੍ਰਾਪਤੀ ਨਾ ਸਮਝੇ, ਉਹ ਦੁਨੀਆ 'ਤੇ ਸਭ ਤੋਂ ਵੱਧ ਅਮੀਰ ਹੈ। ਡਾਕੂ ਕਹਿੰਦੇ ਵਾਹ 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 ਵਾਹ, ਕਿਆ ਬਾਤ ਹੈ, ਇੱਕ ਤਾਂ ਵੱਜ ਗਿਆ ਵੀ ਤੁਹਾਡੇ 'ਚੋਂ। ਕਹਿੰਦੇ ਦੂਜੇ ਸਵਾਲ ਦਾ ਜਵਾਬ ਦੇ, ਦੁਨੀਆ 'ਤੇ ਸਭ ਤੋਂ ਵੱਧ ਅਕਲਮੰਦ ਕੌਣ ਹੈ? ਕਹਿੰਦਾ ਜੀ ਦੁਨੀਆ 'ਤੇ ਸਭ ਤੋਂ ਵੱਧ ਅਕਲਮੰਦ ਉਹ ਹੈ ਜਿਹੜਾ ਦੂਜੇ ਦੀਆਂ ਗਲਤੀਆਂ ਤੋਂ ਸਿੱਖਦਾ, ਜਿਹੜਾ ਆਪਣੇ ਘਟੀਆ ਦੋਸਤਾਂ ਦੀਆਂ ਘਟੀਆ ਗੱਲਾਂ ਤੋਂ ਵੀ ਵਧੀਆ ਗੱਲ ਸਿੱਖਦਾ, ਉਹ ਦੁਨੀਆ 'ਤੇ ਸਭ ਤੋਂ ਵੱਧ ਅਕਲਮੰਦ ਹੈ। ਡਾਕੂ ਕਹਿੰਦੇ ਵਾਹ ਵਾਹ, ਹਮ ਖੁਸ਼ ਹੋ ਗਏ, ਇੱਕ ਹੋਰ ਬਚਾ ਲਿਆ। ਤੀਜੇ ਸਵਾਲ ਦਾ ਜਵਾਬ ਦੇ, ਦੁਨੀਆ 'ਤੇ ਸਭ ਤੋਂ ਵੱਧ ਸੋਹਣਾ ਕੌਣ ਹੈ? ਕਹਿੰਦਾ ਜੀ ਦੁਨੀਆ 'ਤੇ ਸਭ ਤੋਂ ਵੱਧ ਸੋਹਣਾ ਉਹ ਹੈ ਜਿਹੜਾ ਕਿਸੇ ਦੇ ਚਿਹਰੇ 'ਤੇ ਖੁਸ਼ੀ ਲਿਆ ਦਿੰਦਾ, ਜਿਹੜਾ ਕਿਸੇ ਨੂੰ ਹੱਸਣ ਲਾਉਂਦਾ, ਉਹ ਦੁਨੀਆ 'ਤੇ ਸਭ ਤੋਂ ਵੱਧ ਸੋਹਣਾ। ਡਾਕੂ ਨੇ ਘੁੱਟ ਕੇ ਜੱਫੀ ਪਾਈ। ਉਹ ਕਹਿੰਦਾ ਓਏ, ਤੂੰ ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਸਭ ਤੋਂ ਖੂਬਸੂਰਤ ਬੰਦਾ, ਸਭ ਤੋਂ ਇੰਟੈਲੀਜੈਂਟ ਬੰਦਾ ਅੱਜ ਮੇਰੇ ਸਾਹਮਣੇ ਖੜਾ, ਮੈਂ ਤੈਨੂੰ ਸਲੂਟ ਕਰਦਾ। ਕਹਿੰਦਾ ਉਤਾਰੋ ਓਏ ਤਿੰਨਾਂ ਨੂੰ, ਇਹਨਾਂ ਬਾਂਦਰਾਂ ਨੂੰ ਭੇਜੋ, ਜਾਓ ਕਹਿੰਦਾ ਹੁਣ ਜਾ ਕੇ ਸ਼ਹਿਰ ਜਾ ਕੇ ਫਨ ਕਰੋ, ਜੰਗਲ ਦੇ ਵਿੱਚ ਖਰਾਬੀ ਨਾ ਕਰੋ। ਚਾਰਾਂ ਨੇ ਜਾਨ ਬਚਾਈ, ਜਾਂਦੇ ਨੇ। ਹੁਣ ਜਿਹਨੇ ਜਵਾਬ ਦਿੱਤੇ ਸੀ, ਜਿਹੜਾ ਪਹਿਲਾਂ ਪਿੱਛੇ ਆਉਂਦਾ ਸੀ, ਉਹ ਟੌਰ ਨਾਲ ਇਕੱਲਾ ਅੱਗੇ ਜਾ ਰਿਹਾ, ਗਾਣਾ ਗੁਣਗੁਣਾਉਂਦਾ। ਜਿਹੜੇ ਬਾਕੀ ਤਿੰਨ ਦੋਸਤ ਸੀ, ਉਹ ਪਿੱਛੇ ਜਾ ਰਹੇ ਨੇ, ਐਂ ਹੌਲੀ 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 ਹੌਲੀ। ਜਿਹੜਾ ਅੱਗੇ ਜਾਂਦਾ ਸੀ, ਉਹ ਰੁਕਿਆ ਜਾ ਕੇ, ਉਹ ਕਹਿੰਦਾ ਆ ਜਾਓ, ਆਪਣੇ ਆਪ ਨੂੰ ਅੰਡਰ ਐਸਟੀਮੇਟ ਨਾ ਕਰੋ, ਮੇਰੇ ਨਾਲ ਰਲੋ, ਨਾ ਖੁਦ ਨੂੰ ਅੰਡਰ ਐਸਟੀਮੇਟ ਕਰੋ, ਨਾ ਦੂਜੇ ਨੂੰ ਅੰਡਰ ਐਸਟੀਮੇਟ ਕਰੋ, ਨਾ ਆਪਣਾ ਮਜ਼ਾਕ ਉੱਡਣ ਦਿਓ, ਨਾ ਦੂਜੇ ਦਾ ਮਜ਼ਾਕ ਉਡਾਓ, ਆਓ ਦੋਸਤੀ ਵੱਲ ਕਦਮ ਵਧਾਓ। ਸੋ ਦੋਸਤੋ, ਦੋਸਤੀ ਵੱਲ ਕਦਮ ਵਧਾਓ, ਕਿਸੇ ਦਾ ਮਜ਼ਾਕ ਨਾ ਉਡਾਓ। ਲਵ ਯੂ ਆਲ, ਜ਼ਿੰਦਗੀ ਜ਼ਿੰਦਾਬਾਦ। ਕਿਵੇਂ ਲੱਗੀ ਵੀਡੀਓ? ਚੰਗੀ ਲੱਗੀ ਫਿਰ ਸ਼ੇਅਰ ਕਰ ਦਿਓ ਯਾਰ।